आप दे एम पी नहीं बचा सकते, आप दे एम एल ए नहीं बचा सकते, तो तुम इन्हों जिता के की करो? ये तुरे फिर केजरीवाल के पिछे, तो इन्हों तो आपके एम पी तो लौट नहीं आ रहे। इस करके कहना संगरूर भी कितने एक गलती ना कर लो, इन्हों एक चौपड़ दो। भगवंत मान जीरो ग्राउंड के उत्ते आए कहना हमें डला तो डला होता है, तो हूँ पता लगू ना भी डला किधरों चलता गा। मीत हेर की देना की बरनाली लिया हूँ तक, केजरीवाल के पिछे तो यह फिरते ने भजे, उत्थे जाके डांगा खाई जाते हैं, उत्थे जाके गड्डी दे टायर चारे चक्के जाते, सूँ पता ही आ कि इन्हां दे मंत्रियों का की हासर हुंदा गा। बौकर पार्टी ने किसी भी मुद्दे के उत्ते कोई पंजाब का भला किया गा, वोट पा देंगे इन्हां नूं दसो। जिन्हें आप मोदी कहता भी कानून लिया रहा, सारयां दा समर्थन कर रहा यार। मीत हेर ने पहला जिता के सी, मीत हेर ने साडा की करता भला भी मेरे 13 बंदे जाके उत्थे गल करन की गल, जदों 92 नहीं गल कर सकते तेरे 13 की करनगे भाई। यार मैं तां अजिहा पहला मुख्यमंत्री देखिया भी जिन्हें पंजाब का बेड़ा बहाता यार। जिन्ना टाइम छोड़ी दिल्ली इन्नी पिट्ठ नहीं होंगी, पंजाब नहीं बचता जिन्ना चर दिल्ली इन्नी मूँह आ। जिहड़े चंगे बंदे आ उन्हां यह पाड़ लेंदे आ, कोई कि पार्टी वड़ गया कोई कि, जे यही ग्रुप इकट्ठा होवे चंगे बंदियां दा, चंगी दलील देण वालियां दा, चंगी गल करन वालियां दा, पढ़े लिखे आ इन्हां नूं, आए तो है नहीं इन्हां नूं, तां बड़े मंत्रियों आए नहीं पता भी उहदा की आ साडे कोले। सिखों वर्गे एक समझदार बंदे तां हैगे आ ना, खैरे वर्गे धर्मवीर गांधी वर्गे चंगे बंदे तां हैगे बड़े, पर उन्हां दा कोई फ्रंट नहीं बन दिंदा। मैं मीत हेर नूं वोट पा दूँ, भगवंत मान नूं भी पा दूँ, मैनूं इस गल दा जवाब दे देण भी अमृतपाल अपने प्रधानमंत्री बाजे के अर्गे उन्होंने उत्ते NSA बधा के डिब्रूगढ़ सिटन का की कारण आ, तो इन्हों वोट भाई कि हिसाब न पा दिए यार। सानू ए पता तो लगे भी यार आ मुद्दे के उत्ते वोट पा दिए, इन्होंने बदलाव के नाँ के उत्ते वोट लेती सी, बदलाव के नाँ पर लेती सी, तो लोगों के पुत मरवा के आपदे नूं कहना नियामतां दे दियां, ये बदलाव सी। मैं तो कहना केजरीवाल नूं अंदर कीता, वधिया कीता, वोटां दे वेले उन्होंने लखां दा तेल इत्थों दा पंजाब दा फूकना सी। TV84 के नाल जुड़े हो, मैं रजिंदर सिंह। जे गल की जाए तो पंजाब के अंदर मैंबर ऑफ पार्लीमेंट के इलैक्शन बिल्कुल नेड़े आ चुके ने, ते वख-वख सियासी धिरां दे वल्लों अपने वड्डे जिहड़े नुमाइंदे ने उन्हां नूं चोण अखाड़े दे विच उतारिया भी जा रहा है, पर दूजे पासे एक पंजाब दे लोकां दा खास ध्यान बनिया होया है। और जिहड़ी संगरूर हल्के की जिहड़ी चोण इलैक्शन है इहदे उपर खासकर ध्यान रहा है, तो पंथक धिर वजों श्रोमणी अकाली दल अमृतसर के वलों सिमरनजीत सिंह मान भी कितने ना कितने अपना वड्डा उस जगह के उपर कह सकते हैं कि वड्डा प्रभाव रखते हैं, और पिछले इलैक्शन दे विच उन्होंने एक वड्डी जित भी हासिल की है। तमाम सारे सवाल ने संगरूर के इलैक्शन नूं लैके, संगरूर के जिहड़ा मैंबर ऑफ पार्लीमेंट की सीट है उहदे उपर सवाल बने हुए ने, ते सियासी माहर साढ़े नाल बब्बू पंधेर जुड़े ने, उन्हां दे नाल गलबात करांगे। और किस तरीके का हल्के का माहौल है, किस तरीके दे नाल सोचते ने, ते इस वक्त जिहड़ा किहड़ी धिर नूं उह फतवा दे सकदे ने, गलबात करांगे। बाई जी स्वागत है सब तो पहला। वाहिगुरू जी का खालसा, वाहिगुरू जी की फतेह। बाई जी सब तो पहला मुढ़ले रूप दे विच वड्डा सवाल है, जिस तरीके दे नाल संगरूर हल्के की जिहड़ी सीट है, लोग बड़े एक अलग प्रकार के मन्ने जांदे ने, और किते ना किते सरदार सिमरजीत सिंह मान नूं पिछले इलेक्शन दे दरमियान उन्होंने फतवा दित्ता है जी, ते किवें देखदे हो जी समुच्चे वर्तारे नूं? देखो जी गल, चलो तुसीं संगरूर दी बाई जी कीती आ, पहला तो मैं इन्हां तों बौकर पार्टी वालियां तों लोकां नूं सुचेत कर दियां। पहला मैं मुख्यमंत्री देखिया भगवंत मान जी तो 3 सालां दी हजे सरकार पई है कि नहीं पई? पई है ना। रेंकू जैदा सुनील कुमार रेंकू जलंधर तो पहला बंदा भी BJP च जा रहा है, 3 सालां दी जिहदी मूहरे सरकार पई है पार्टी दी। मैं हुण लोकां नूं उम्मीद, लोकां नूं मैं बेनती करदा भी तुसीं आपदे इह MP नहीं बचा सकदे, आपदे MLA नहीं बचा सकते, तो तुसीं इन्हां नूं जिता के की करोगे? संगरूर सीट पिछे आपां गल करदे आं, पर पहलां तुसीं जलंधर च देखो की होया, सुनील कुमार रेंकू जितया, आम आदमी पार्टी की 3 सालां की सरकार पई आ, तो पर जाई वह BJP जाता, तो इनू सांभण का किहदा फर्ज हुंदा? ये तुरे फिरदे केजरीवाल के पिछे, तो इन्हां तों आपदे MP तो लौट नहीं आ रहे। इस करके कहना संगरूर भी कितने एक गलती ना कर लो, इन्हां नूं एक चौपड़ दिओ झाड़ू वालियां नूं, ये मैं तुहानूं दसदी गल। वधिया रहणगे लोक जे इन्हां नूं एक दरबार साहब जाण तों रोकिया गया अमृतसर 16-17 तरीक नूं, अड्डिआं दे उत्ते पुलिस लगदी आ, की गल भी सानू दरबार साहब तो भी रोकया जाऊगा? होर जिहड़ी मर्जी पार्टी नू वोट पा देना, पर गल वैसे मैं गल पहला भी एक दिन कीती सीगी अपने चैनल दे उत्ते भी, जिवें खैरे अरगे चंगे बंदे आ, लखे अरगे चाहे कोई भी है कोई बनाउंदे, पर नहीं
इन्हों च भी हुण इत्थे जिहड़ा सिस्टम संगरूर सीट का भी उलझदा जांदा। उधर मैं कल सेखों साहब की इंटरव्यू सुनता सी, वह भी कहिंदे आ रहे ने सिमरजीत मान भी इहदे तों, अमीत हेर भी। मैं तो यह गल कहना भी कितने सारे लड़दे ना रहन, यह दा ना ला जाण। इन्ना कु लोकां नूं मैं तां अपील करदा भी बच जाओ, कितने यह कितने झाड़ू ਸਾਨੂੰ ਗਲਤ ਨਾ ਹੋ ਜਾਏ। ਕੰਮ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਰ ਨੂੰ ਸੰਗਰੂਰ ਦੇ ਸੀਟ ਦੇ ਉੱਪਰ ਲੜਾਇਆ ਜਾ ਰਿਹਾ ਹੈ। ਕੀ ਲੱਗਦਾ ਕਿ ਪਿਛਲੇ ਜੇ ਅਸੀਂ ਸਾਲ ਦੀ ਇਲੈਕਸ਼ਨ ਨੂੰ ਦੇਖਣਾ ਹੋਵੇ ਤਾਂ ਉਸ ਸਮੇਂ ਦੇ ਦਰਮਿਆਨ ਜਿਹੜਾ ਸੰਗਰੂਰ ਦੇ ਲੋਕਾਂ ਨੇ ਜਿਹੜਾ ਸੀ ਉਸ ਵਕਤ 3 ਮਹੀਨੇ ਦੀ ਆਪ ਸਰਕਾਰ ਤੋਂ ਬਾਅਦ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਫਤਵਾ ਦਿੱਤਾ ਸੀ, ਜੇ ਲੋਕਾਂ ਦਾ ਉਸ ਵਕਤ ਮੂੰਹ ਭੰਗ ਹੋ ਸਕਦਾ ਤਾਂ ਇਸ ਵਕਤ ਉਹਨਾਂ ਲੋਕਾਂ ਦੇ ਹਾਲਾਤ ਕਿਸ ਤਰ੍ਹਾਂ? ਇਸ ਟਾਈਮ ਤਾਂ ਉਦੋਂ ਵੀ ਵੱਧ ਹੋਇਆ। ਇਸ ਟਾਈਮ ਤਾਂ ਮੋਹ ਭੰਗ ਜਿਹੜੀ ਝਾੜੂ ਪਾਰਟੀ ਤੋਂ ਆ ਲੋਕਾਂ ਦੇ ਆਵੇ, ਭਗਵੰਤ ਮਾਨ ਜ਼ੀਰੋ ਗਰਾਊਂਡ ਦੇ ਉੱਤੇ ਆਵੇ, ਕਹਿੰਦਾ ਹੁੰਦਾ ਸੀ ਡਲਾ ਤਾਂ ਡਲਾ ਹੁੰਦਾ ਹੈ, ਅਤੇ ਹੁਣ ਪਤਾ ਲੱਗੂ ਨਾ ਵੀ ਡਲਾ ਕਿੱਧਰੋਂ ਚੱਲਦਾ ਗਾ, ਹੁਣ ਪਤਾ ਲੱਗੂਗਾ ਵੀ ਡਲਾ ਚੱਲਦਾ ਕਿੱਧਰੋਂ ਆ। ਚਲੋ ਹੋਸਪਿਟਲਾਂ ਦੇ ਵਿੱਚ, ਚਲੋ ਤਹਿਸੀਲਾਂ ਦੇ ਵਿੱਚ ਵੀ ਕਿੰਨੀ ਰਿਸ਼ਵਤ ਵੱਧ ਗਈ, ਡਾਕਟਰ ਨੌਕਰੀਆਂ ਛੱਡ ਰਹੇ ਆ ਜਦੋਂ ਉਹਨਾਂ ਨੂੰ ਮੈਡੀਕਲ ਨਹੀਂ ਮਿਲ ਰਿਹਾ। ਬਾਈ ਸਥਿਤੀ ਥੱਲੇ ਜਾ ਕੇ ਦੇਖੋ ਨਾ, ਮੀਤ ਹੇਰ ਦੀ ਕੀ ਦੇਣਾ, ਕੀ ਬਰਨਾਲੇ ਨੂੰ ਲਿਆਂਦਾ ਹੁਣ ਤੱਕ, ਅਤੇ ਪਹਿਲਾਂ ਵੋਟਾਂ ਪਾ ਕੇ ਤਾਂ ਇਹਨਾਂ ਨੂੰ ਲੋਕ ਤਰ ਗਏ, ਅਤੇ ਹੁਣ ਦੁਬਾਰੇ ਫਿਰ ਝੋਲੀ ਅੱਡ ਲਈ ਇਹਨਾਂ ਨੇ MP ਨੂੰ, ਅਤੇ ਫਿਰ ਹਜੇ ਵੀ ਲੋਕ ਬੁੱਧੂ ਬਣੀ ਜਾਣਗੇ ਯਾਰ, ਹਜੇ ਵੀ ਬੁੱਧੂ ਬਣੀ ਜਾਣਗੇ ਯਾਰ, ਕਮਾਲ ਦੀ ਗੱਲ ਆ। ਮੈਂ ਕਹਿਣਾ ਵੀ ਆਨੰਦਪੁਰ ਆਪਣਾ ਦਮਦਮਾ ਸਾਹਿਬ ਅੰਮ੍ਰਿਤਪਾਲ ਦੀ ਮਾਤਾ ਜੀ ਅਰਦਾਸ ਕਰਾਉਣ ਆਏ ਆ, ਮੈਂ ਵਿੱਚ ਜਾਂਦਾ, ਪੁਲਿਸ ਨੇ ਖੜਾ ਕੇ ਪੁੱਛਿਆ ਗਿਆ ਵੀ ਗੁਰਦੁਆਰੇ ਕੀ ਕਰਨ ਆਏ ਹੋ, ਮੈਨੂੰ ਦੱਸੇ ਇਹ ਜਵਾਬ ਦੇਵੇ ਭਗਵੰਤ ਮਾਨ ਵੀ ਗੁਰਦੁਆਰੇ ਇਹ ਜਾਂਦਾ ਕਿਵੇਂ ਹੁੰਦਾ ਮੁੱਖ ਮੰਤਰੀ। 17 ਤਰੀਕ ਨੂੰ ਕੋਈ ਬੰਦਾ ਨਹੀਂ ਜਾਣ ਦਿੱਤਾ ਇਹਨਾਂ ਨੇ ਪੁਲਾਂ ਦੇ ਉੱਤੇ ਪੁਲਿਸ ਖੜਾ ਤੀ ਯਾਰ, ਪਹਿਲੀ ਯਾਰ, ਅਤੇ ਇਹਨਾਂ ਨੂੰ MP ਜਿਤਾ ਕੇ ਅਸੀਂ ਕੀ ਕਰਾਂਗੇ, ਇਹਨਾਂ ਦੇ ਮੂੰਹ ਟੁੱਟ ਜਾਣਾ। ਕੇਜਰੀਵਾਲ ਦੇ ਪਿੱਛੇ ਤਾਂ ਇਹ ਫਿਰਦੇ ਨੇ ਭੱਜੇ, ਉੱਥੇ ਜਾ ਕੇ ਡਾਂਗਾਂ ਖਾਈ ਜਾਂਦੇ ਨੇ, ਉੱਥੇ ਜਾ ਕੇ ਗੱਡੀ ਦੇ ਟਾਇਰ ਚਾਰੇ ਚੱਕੇ ਜਾਂਦੇ ਆ, ਤੁਹਾਨੂੰ ਪਤਾ ਹੀ ਆ ਕਿ ਇਹਨਾਂ ਦੇ ਮੰਤਰੀਆਂ ਦਾ ਕੀ ਹਾਸਰ ਹੁੰਦਾ ਗਾ, ਹੁੰਦਾ ਨਾ, ਅਤੇ ਇੱਥੇ ਆ ਕੇ ਪੰਜਾਬ ਦੀ ਇਹ ਕੋਈ ਗੱਲ ਨਹੀਂ ਕਰਦੇ। NSA ਫੇਰ ਵਧਾਤੀ, ਕਿਹੜੇ ਹਿਸਾਬ ਨਾਲ ਵੋਟ ਪਾ ਦੇਈਏ ਯਾਰ, ਦੱਸਣ ਤਾਂ ਸਹੀ ਵੀ ਇਹਨਾਂ ਨੇ ਕੀਤਾ ਕੀ ਆ। ਮੇਰੇ ਕੋਈ MLA ਦੱਸਦੇ, ਮੇਰੇ ਲਾਭ ਸਿੰਘ ਉੱਗੋ ਮੇਰੇ ਏਰੀਏ ਦਾ ਦੱਸਦੇ ਵੀ ਕੀ ਸਮਾਰਤਾ ਉਹਨੇ, ਕਿਹੜੇ ਹਿਸਾਬ ਨਾਲ ਵੋਟ ਪਾ ਦੇਈਏ ਬਾਈ ਯਾਰ, ਕਿਵੇਂ ਵੋਟ ਪਾ ਦੇਈਏ? ਕੀ ਲੱਗਦਾ ਕਿ ਜਿਹੜੀਆਂ ਚੀਜ਼ਾਂ ਦੀ ਤੁਸੀਂ ਦਲੀਲ ਦਿੱਤੀ ਆ, ਲੋਕ ਇਹਨਾਂ ਚੀਜ਼ਾਂ ਨੂੰ ਯਾਦ ਰੱਖਦੇ ਆ, ਕੋਈ ਇਸ ਤਰੀਕੇ ਦੇ ਨਾਲ ਆਪਣੀ ਵੋਟ ਦੇ ਨਾਲ ਚੋਟ ਮਾਰ ਸਕਦੇ ਆ? ਜਿਹੜੀਆਂ ਦਲੀਲਾਂ ਦੇ ਆਧਾਰ ਤੇ ਤੁਸੀਂ ਗੱਲ ਕੀਤੀ, ਅੰਮ੍ਰਿਤਪਾਲ ਸਿੰਘ ਦੀ ਗੱਲ ਹੋਵੇ, ਪੰਜਾਬ ਦੇ ਵਿੱਚ ਨਸ਼ਿਆਂ ਦੀ ਗੱਲ ਹੋਵੇ, ਨਸ਼ਿਆਂ ਦੀ ਗੱਲ, ਸਿੱਧੂ ਮੂਸੇਵਾਲੇ ਦਾ ਉਹਦੇ ਘਰੇ ਚਲੋ ਖੁਸ਼ੀ ਆਈ ਆ, ਤੇ ਕੀ ਹਸਰ ਹੋਇਆਗਾ? ਤੇ ਆਪਦਿਆਂ ਨੂੰ ਦੱਸੀ ਜਾਂਦਾ ਇਹ ਵੀ ਸਾਨੂੰ ਕਹਿੰਦਾ ਰੱਬ ਨੇ ਦਾਤ ਬਖਸ਼ੀ ਆ, ਤੇ ਕੀ ਗੱਲ ਉਹਦੀ ਦਾਤ ਚੁਭਦੀ ਆ ਬਈ? ਕਿਹੜੇ ਹਿਸਾਬ ਨਾਲ ਵੋਟਾਂ ਪਾ ਦੇਈਏ ਯਾਰ, ਕਿਸੇ ਮੁੱਦੇ ਦੇ ਉੱਤੇ? ਦੇਖ ਜਿਹੜੇ ਤਾਂ ਭੇਡਾਂ ਮੈਂ ਨਾ ਮੰਨੂਗੀ, ਉਹ ਤਾਂ ਹੈਗੀ ਆ ਗੱਲ ਵੱਖ, ਮੇਰੇ ਨਾਲ ਮੈਂ ਕਹਿੰਦਾ ਵੀ ਬੌਕਰ ਪਾਰਟੀ ਨੇ ਕਿਸੇ ਵੀ ਮੁੱਦੇ ਦੇ ਉੱਤੇ ਕੋਈ ਪੰਜਾਬ ਦਾ ਭਲਾ ਕੀਤਾ ਗਾ, ਵੋਟ ਪਾ ਦਿਆਂਗੇ ਇਹਨਾਂ ਨੂੰ, ਦੱਸੋ ਕਿਸੇ ਮੁੱਦੇ 'ਤੇ ਆ ਜਾਣ। ਕੀ ਕੰਮ ਕੀਤਾ ਹੁਣ ਤੱਕ? ਮੰਡੀਆਂ ਦੀ ਆ ਰਹੀ ਆ, ਪੜ੍ਹ ਲਓ, ਅੱਜ ਮੈਨੂੰ ਕਿਸੇ ਬੰਦੇ ਨੇ ਵਟਸਐਪ ਦੇ ਉੱਤੇ ਭੇਜੀ ਆ ਗਈ, ਮੰਡੀਆਂ ਤੋੜ ਰਿਹਾ ਗਾ ਇਹ ਤਾਂ ਯਾਰ। ਜਿੰਨੇ ਆਪਾਂ ਮੋਦੀ ਕਹਿੰਦਾ ਸੀ ਵੀ ਕਾਨੂੰਨ ਲਿਆ ਰਿਹਾ, ਸਾਰਿਆਂ ਦਾ ਸਮਰਥਨ ਕਰ ਰਿਹਾ ਯਾਰ ਮੁਖੀ, ਭ੍ਰਿਸ਼ਟਾਚਾਰ 'ਚ ਇਹਦੇ ਮੰਤਰੀ ਸਾਰੇ ਫਿਰਦੇ ਇਹਨਾਂ ਦੇ, ਅਤੇ ਲੋਕ ਕੀ ਬਚ ਜਾਣਗੇ ਇਹਨਾਂ ਤੋਂ ਬਾਈ? ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾ ਵੀਰੋ, 92 ਸੀਟਾਂ ਜਿਤਾਈਆਂ ਸੀ, ਬੜੀ ਬਹੁਮਤ ਨਾਲ ਬਣਾਈਆਂ ਸੀ, ਠੀਕ ਆ, ਕਰਕੇ ਦੇਖ ਲਿਆ, ਪਰ 13-0 ਕਰ ਦਿਓ ਇੱਕ ਦੀ। ਜਿਹੜੀ ਸੀਟ 'ਤੇ ਮੀਤ ਹੇਰ ਨੂੰ ਉਤਾਰਿਆ ਗਿਆ, ਕੀ ਲੱਗਦਾ ਕਿ ਗਰਾਊਂਡ 'ਤੇ ਮੀਤ ਹੇਰ ਦਾ ਉਨਾ ਵੱਡਾ ਕੱਦ ਹੈ ਜਿਹੜੇ ਕੱਦਾਵਰ ਲੋਕਾਂ ਦੇ ਸਾਹਮਣੇ ਜਾਂ ਜਿਹੜੇ ਸਿਆਸੀ ਨੇਤਾਵਾਂ ਦੇ ਸਾਹਮਣੇ ਲਿਆਂਦਾ ਗਿਆ? ਮੈਂ ਕਿਹਾ ਜਮਾਂ ਮਾਂਝਣਗੇ ਲੋਕ, ਇੱਥੇ ਤੂੰ ਆ ਬਾਈ, ਇੱਥੇ ਮੈਂ ਆ। ਮੀਤ ਹੇਰ ਨੇ ਪਹਿਲਾਂ ਜਿਤਾ ਕੇ ਸੀ, ਮੀਤ ਹੇਰ ਨੇ ਸਾਡਾ ਕੀ ਕਰਤਾ ਭਲਾ? ਪਹਿਲਾਂ ਜਿਤਾ ਤਾਂ MLA ਜ਼ਿਆਦਾ ਪਾਵਰ ਨਾ ਹੋਵੇ, 3 ਸਾਲਾਂ ਦੀ ਹਜੇ ਸਰਕਾਰ ਪਈ ਆ ਇਹਨਾਂ ਕੋਲ, ਹੁਣ ਜਿਤਾ ਕੇ ਕੀ ਕਰ ਦਾਂਗੇ? ਉਦੇ ਭਗਵੰਤ ਮਾਨ ਦਾ ਇੱਕ ਬਿਆਨ ਦੇਖਿਆ ਹੋਊ ਤੁਸੀਂ, ਕਹਿੰਦਾ ਮੈਨੂੰ 13 ਹੱਥ ਦਿਓ, ਵੀ 13 ਹੱਥ ਦਿਓ ਮੈਨੂੰ, ਮਜ਼ਬੂਤ ਕਰੋ ਵੀ ਮੇਰੇ 13 ਬੰਦੇ ਜਾ ਕੇ ਉੱਥੇ ਗੱਲ ਕਰਨ। ਕੀ ਗੱਲ ਜਦੋਂ 92 ਨਹੀਂ ਗੱਲ ਕਰ ਸਕਦੇ, ਤੇਰੇ 13 ਕੀ ਕਰਨਗੇ ਬਾਈ? 92 ਤੋਂ ਨਹੀਂ ਸੋਥੋਂ ਕੁਛ ਹੋਇਆ, ਹਜੇ ਕਹਿੰਦਾ ਮੈਨੂੰ 13 ਹੱਥ ਹੋਰ ਦਿਓ। ਯਾਰ ਮੈਂ ਤਾਂ ਇਹੋ ਜਿਹਾ ਪਹਿਲਾ ਮੁੱਖ ਮੰਤਰੀ ਦੇਖਿਆ ਵੀ ਜਿਹਨੇ ਪੰਜਾਬ ਦਾ ਬੇੜਾ ਵਹਾਤਾ ਯਾਰ, ਜਮਾਂ ਆਹ ਕੌਮੀ ਇਨਸਾਫ ਮੋਰਚਾ 1.5 ਸਾਲ ਹੋ ਗਿਆ ਇਹਨੂੰ ਲੱਗੇ ਨੂੰ, ਭਗਵੰਤ ਮਾਨ ਦੀ ਕੋਠੀ ਇੱਥੇ ਆ, ਇੱਕ ਦਿਨ ਆ ਕੇ ਪੁੱਛਿਆ ਹੋਵੇ ਵੀ ਹਾਂ ਤੁਹਾਡਾ ਕੀ ਮਸਲਾ ਗਾ, ਕਿਉਂ ਬੈਠੇ ਹੋ ਤੁਸੀਂ ਸੜਕ ਦੇ ਉੱਤੇ? ਬਾਈ ਸਾਡੇ ਲੋਕਾਂ ਨੂੰ ਸਮਝਣਾ ਪਊਗਾ, ਜੇ ਇਹਨਾਂ ਨੇ ਇਹੀ MP ਫੇਰ ਜਿਤਾਉਣੇ ਆ, ਇਹਨਾਂ ਦਾ ਕੋਈ ਪਤਾ ਨਹੀਂ ਵੀ ਇਹ ਕਿੱਥੇ ਜਾਣਗੇ। ਪਹਿਲਾਂ ਲੈਂਦੇ ਆਪਾਂ ਹਸਰ ਦੇਖ ਲਓ, ਰਿੰਕੂ ਜਿਤਾਇਆ ਸੀ, ਕੀ ਕਰਤਾ ਰਿੰਕੂ ਤੋਂ ਕੀ ਆਸ ਜਲੰਧਰ ਦੇ ਲੋਕਾਂ ਨੂੰ, ਅੱਜ ਠੱਗਿਆ ਮਹਿਸੂਸ ਕਰ ਰਹੇ ਆ। ਇਸ ਕਰਕੇ ਬਾਈ ਵੋਟ ਪਾਉਣੀ ਆ, ਇਹਨਾਂ ਤੋਂ ਬਚ ਜਾਓ। ਗਾਹਾਂ ਮੈਂ ਨਹੀਂ ਤੁਹਾਨੂੰ ਕਹਿੰਦਾ ਜਿਹੜਾ ਤੁਹਾਨੂੰ ਚੰਗਾ ਲੱਗਦਾ ਜਿਹੜਾ ਉਹ ਕਰਦਾ, ਪਰ ਇਹਨਾਂ ਤੋਂ ਬਾਝੋ, ਇਹ ਤੁਹਾਨੂੰ ਮਾਂਝ ਦੇਣਗੇ। ਕਾਂਗਰਸ ਦੇ ਵੱਲੋਂ ਇੱਕ ਨਵੀਂ ਸਿਆਸੀ ਖੇਡ ਖੇਡੀ ਜਾ ਰਹੀ ਹੈ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਹਲਕੇ ਤੋਂ ਲੜਾਇਆ ਜਾ ਸਕਦਾ ਚੋਣ ਅਖਾੜੇ ਦੇ ਵਿੱਚ,
ਤਾਂ ਜੇ ਸੁਖਪਾਲ ਸਿੰਘ ਖਹਿਰਾ ਚੋਣ ਮੈਦਾਨ ਦੇ ਵਿੱਚ ਸੰਗਰੂਰ ਤੋਂ ਆਉਂਦੇ ਨੇ ਫਿਰ ਕਿਸ ਤਰ੍ਹਾਂ ਦੇ ਸਮੀਕਰਨ? ਉਹ ਗਲਤ ਆ। ਮੈਂ ਤਾਂ ਮੈਂ ਕਾਂਗਰਸ ਦੀ ਮਾਰੂ ਗੋਲੀ, ਮੈਨੂੰ ਨਹੀਂ ਪਤਾ ਵੀ ਕਾਂਗਰਸ ਕੀ ਕਰਦੀ ਆ। ਮੈਂ ਖਹਿਰੇ ਸਾਹਿਬ ਦੀ ਇੱਜ਼ਤ ਕਰਦਾ ਇਨਸਾਨੀਅਤ ਤੌਰ ਤੇ, ਬੰਦੇ ਦੀ, ਪਰ ਖਹਿਰਾ ਸਾਹਿਬ ਨੂੰ ਮੈਂ ਨਹੀਂ ਕਹਿੰਦਾ ਵੀ ਤੁਸੀਂ ਇੱਥੇ ਚੋਣ ਲੜੋ, ਕਿਉਂਕਿ ਇੱਥੇ ਹੁਣ ਸਿਮਰ, ਮੈਂ ਤਾਂ ਦੇਖੋ ਪਹਿਲਾਂ ਕਹਿੰਦਾ ਸੀ ਵੀ ਬੀਬੀ ਖਾਲੜਾ ਜੀ ਨੂੰ ਲੈ ਕੇ ਆਓ, ਉਹਦਾ ਕਰੋ, ਨਹੀਂ ਹੋਇਆ। ਸਿਮਰਜੀਤ ਮਾਨ ਖੜਾ ਹੋ ਗਿਆ ਇੱਥੇ, ਆਪਣਾ DSP ਸੇਖੋਂ ਸਾਹਿਬ ਦੀ ਮੈਂ ਕੱਲ੍ਹ ਇੰਟਰਵਿਊ ਪੜ੍ਹ ਰਿਹਾ ਸੀ, ਪਰ ਮੈਂ ਨਹੀਂ ਕਹਿੰਦਾ ਵੀ ਖੈਰਾ। ਫਿਰ ਇਹ ਨਾ ਦਾਅ ਲਾ ਜਾਣ ਕਿਤੇ ਝਾੜੂ ਵਾਲੇ, ਇਹ ਕਿਤੇ ਲੜਦੇ ਰਹਿ ਜਾਣ ਸਾਰੇ ਅਤੇ ਕਿਤੇ ਦਾਅ ਉਹ ਲਾ ਜਾਣ। ਮੈਂ ਤਾਂ ਇੱਕ ਗੱਲ ਕਹਿਣਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕਹਿਣਾ ਵੀ ਤੁਸੀਂ BJP ਨਾਲ ਨਹੀਂ ਗੱਠਜੋੜ ਕੀਤਾ, ਤੁਹਾਡੀ ਲੋਕ ਇੱਜ਼ਤ ਕਰਦੇ ਆ, ਅਤੇ ਚੁੱਪ ਕਰਕੇ ਸੰਗਰੂਰ ਸੀਟ ਹੈ ਇੱਕ ਦੀ ਪਾਸੇ ਹਟ ਜਾਓ ਭੰਨੋ, ਕਿਉਂਕਿ ਸੰਗਰੂਰ ਸੀਟ ਉਹ ਬਹੁਤ ਖਾ। ਇਹ ਨਾ ਹੋਵੇ ਵੀ ਤੁਹਾਡੇ ਮੋਢੇ ਦੇ ਉੱਤੇ ਤਰ ਕੋਈ ਹੋਰ ਜਾਵੇ, ਇਹ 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 ਦੇਖਣਾ ਪਊਗਾ। ਖਹਿਰਾ ਸਾਹਿਬ ਦਾ ਕੱਦ ਵੱਡਾ ਗਾ, ਖਹਿਰਾ ਸਾਹਿਬ ਦੀ ਲੋਕ ਇੱਜ਼ਤ ਕਰਦੇ ਆ, ਉਹ ਖਹਿਰਾ ਸਾਹਿਬ ਨੇ ਵੀ ਦੇਖਣਾ। ਦੂਜੇ ਨੰਬਰ 'ਤੇ ਉਹਨਾਂ ਦੀ ਪਾਰਟੀ ਦਾ ਕੰਮ ਆ, ਉਹ ਆਪਾਂ ਨੂੰ ਨਹੀਂ ਪਤਾ ਵੀ ਕਿਵੇਂ ਕਰਨਗੇ ਕੀ ਕਰਨਗੇ ਉਹ। ਜੇ ਸਿੱਖ ਆਉਂਦੇ ਨੇ ਇਸ ਹਲਕੇ ਦੇ ਵਿੱਚ ਚੋਣ ਮੈਦਾਨ ਦੇ ਵਿੱਚ, ਫਿਰ ਨਹੀਂ ਵੋਟਾਂ ਖਰਾਬ ਹੋਣਗੀਆਂ? ਵੋਟ ਦਾ ਤਾਂ ਫਰਕ ਪਊ, ਆਪਾਂ ਸਿੱਖੋ ਸਾਹਿਬ ਦੀ ਵੀ ਇੱਜ਼ਤ ਕਰਦੇ ਆ ਲੋਕ, ਉਹ ਪੰਜਾਬ ਦੇ ਮੁੱਦਿਆਂ 'ਤੇ ਬੋਲਦੇ ਆ, ਵਧੀਆ ਗੱਲ ਆ, ਅਤੇ ਪਰ ਫਰਕ ਤਾਂ ਪੈਣਾ ਹੀ ਆ ਫਿਰ ਜਦੋਂ ਵੋਟ, ਕਿਉਂਕਿ ਦੇਖੋ ਸਿਮਰਜੀਤ ਮਾਨ ਇੰਨੀ ਵੀ ਲੋਕਾਂ ਦਾ ਝੁਕਾ, ਸਿੱਖੋ ਸਾਹਿਬ ਇੰਨੀ ਵੀ ਆ, ਪਰ ਇਹ ਨਾ ਨਾ ਹੋਵੇ ਵੀ ਉਨੀ ਵੋਟ ਇਹ ਫਿਰ ਵੀ ਮੌਕੇ ਦੀ ਸਰਕਾਰ ਆ ਵੀ ਸਾਰਿਆਂ ਦੇ ਬੇਦੀ ਕਿਤੇ ਉਹੀ ਨਾ ਨਾ ਲੰਘ ਜੇ। ਮੈਂ ਤਾਂ ਇਹ ਗੱਲ ਕਹਿਣਾ, ਦੇਖੋ ਸਾਡਾ ਫਰਕ ਕੀ ਆ ਨਾ, ਹਜੇ ਤੱਕ ਯਾਰ ਸਾਨੂੰ ਸਿਸਟਮ ਕੀ ਆ, ਹਰੇਕ ਬੰਦੇ ਨੂੰ ਇਹ ਆ ਵੀ ਮੈਂ, ਪਰ ਕੋਈ ਸਾਨੂੰ ਖੇਤਰੀ ਪਾਰਟੀ ਤੋਂ ਬਿਨਾਂ ਬਾਈ ਨਹੀਂ ਕੋਈ ਬਚਾ ਸਕਦਾ। ਸਾਨੂੰ ਇੱਥੋਂ ਦੇ ਚੰਗੇ ਲੋਕਾਂ ਦੀ ਪਾਰਟੀ ਬਣੂਗੀ, ਚੰਗੇ ਲੋਟ, ਜਿੰਨਾ ਟਾਈਮ ਤੁਹਾਡੀ ਦਿੱਲੀ ਇੰਨੀ ਪਿੱਠ ਨਹੀਂ ਹੁੰਦੀ ਪੰਜਾਬ ਨਹੀਂ ਬਚਦਾ, ਜਿੰਨਾ ਚਿਰ ਦਿੱਲੀ ਇੰਨੀ ਮੂੰਹ ਆ। ਮੈਂ ਤੁਹਾਨੂੰ ਦੱਸਦਾ ਪਾਰਟੀ ਬਾਈ ਬਣ ਕੋਈ ਕੱਢਣੀ ਪਊਗੀ, ਚੰਗੇ ਧਰਮਵੀਰ ਗਾਂਧੀ ਵਰਗੇ ਡਾਕਟਰ ਅੱਗੇ ਚੰਗੇ ਚੰਗੇ ਬੰਦੇ ਨੇ ਹੈ ਕਾਂਗਰਸ। ਫਿਰ ਗੱਲ ਤਾਂ ਫਿਰ ਉਹੀ ਆ ਬਾਈ, ਅਸੀਂ ਤਾਂ ਕਹਿੰਦੇ ਸੀ ਵੀ ਕੋਈ ਖੜੇ, ਤੁਸੀਂ ਕੋਈ ਬਣਾਓ ਜੁੰਟ, ਤੁਹਾਨੂੰ NRI ਵੀ ਸਪੋਰਟ ਕਰਨਗੇ। ਅੱਗੇ ਦੇਖੋ ਝਾੜੂ ਵਾਲੇ ਨੂੰ ਕੌਣ ਲੈ ਕੇ ਆਇਆ, ਸਾਡੇ ਲੋਕਾਂ ਨੇ, ਪੰਜਾਬ ਨੇ ਪੈਰ ਲਾਇਆ ਝਾੜੂ ਵਾਲਿਆਂ ਦੇ, ਇਹਨਾਂ ਨੂੰ ਕੌਣ ਪੁੱਛਦਾ ਸੀਗਾ? 5 ਸੀਟਾਂ ਦੇ ਵਿੱਚ ਗੱਲ ਸੁਣ, ਮੇਰੀ 0 ਹੋ ਕੇ ਆਏ ਆ ਇਹ, ਉੱਥੇ ਇਹਨਾਂ ਦੇ 32 ਦੰਦ ਕਿੱਧਰ ਗਏ? ਇਹ ਕਹਿੰਦੇ ਨਾ ਸਾਡੇ 32 ਦੰਦ ਆ, ਅਤੇ ਫਿਰ 5 ਸਟੇਟਾਂ ਦੇ ਵਿੱਚ ਬੱਤੀਆਂ ਨੇ ਕੰਮ ਨਹੀਂ ਕੀਤਾ, ਇਹ ਭਾਵੇਂ ਨੇ ਪੰਜਾਬ 'ਤੇ ਇਕੱਲੇ ਕੰਮ ਕਰਦੇ ਆ 32। ਇਸ ਕਰਕੇ ਇਹੀ ਚੀਜ਼ਾਂ ਨੇ ਸਾਨੂੰ ਮਾਰਿਆ ਵੀ ਜਿਹੜੇ ਚੰਗੇ ਬੰਦੇ ਆ ਉਹਨਾਂ ਨੂੰ ਇਹ ਪਾੜ ਲੈਂਦੇ ਆ, ਕੋਈ ਕਿਹੜੀ ਪਾਰਟੀ 'ਚ ਵੜ ਗਿਆ ਕੋਈ ਕਿਹੜੀ 'ਚ। ਜੇ ਇਹੀ ਗਰੁੱਪ ਇਕੱਠਾ ਹੋਵੇ ਚੰਗੇ ਬੰਦਿਆਂ ਦਾ, ਚੰਗੀ ਦਲੀਲ ਦੇਣ ਵਾਲਿਆਂ ਦਾ, ਚੰਗੀ ਗੱਲ ਕਰਨ ਵਾਲਿਆਂ ਦਾ, ਪੜ੍ਹੇ ਲਿਖੇ ਆ, ਇਹਨਾਂ ਨੂੰ ਐਂ ਤਾਂ ਹੈ ਨਹੀਂ, ਇਹਨਾਂ ਨੂੰ ਤਾਂ ਬੜੇ ਮੰਤਰੀਆਂ ਨੂੰ ਐਂ ਨਹੀਂ ਪਤਾ ਵੀ ਉਹਦਾ ਕੀ ਆ ਸਾਡੇ ਕੋਲ। ਸੇਖੋਂ ਵਰਗੇ ਇੱਕ ਸਮਝਦਾਰ ਬੰਦੇ ਤਾਂ ਹੈਗੇ ਆ ਨਾ, ਖੈਰੇ ਵਰਗੇ, ਧਰਮਵੀਰ ਗਾਂਧੀ ਵਰਗੇ ਚੰਗੇ ਬੰਦੇ ਤਾਂ ਹੈਗੇ ਆਪਣੇ, ਪਰ ਉਹਨਾਂ ਦਾ ਕੋਈ ਫਰੰਟ ਨਹੀਂ ਬੰਨ ਦਿੰਦਾ ਪੈਰ। ਇਸੇ ਕਰਕੇ ਸਾਨੂੰ ਪੜ੍ਹੋ ਅਤੇ ਰਾਜ ਕਰੋ ਦੀ ਨੀਤੀ। ਆਪ ਸਰਕਾਰ ਬਾਰੇ ਕਿਹਾ ਜਾਂਦਾ ਹੈ ਕਿ ਲੋਕਾਂ ਨੂੰ ਸਵਾਲ ਕਰਨ ਲਾਇਆ ਕਿ ਇਸ ਵਕਤ ਪਿੰਡਾਂ ਦੇ ਵਿੱਚ ਵੱਡੇ ਵੱਡੇ ਚੋਣ ਅਖਾੜੇ ਮਗਣਗੇ, ਉੱਥੇ ਵੱਡੀਆਂ ਵੱਡੀਆਂ ਜੋਸ਼ੀਲੀਆਂ ਸਪੀਚਾਂ ਹੋਣਗੀਆਂ। ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਆਪ ਸਰਕਾਰ ਨੇ ਲੋਕਾਂ ਨੂੰ ਲੀਡਰਾਂ ਦੇ ਸਾਹਮਣੇ ਹੋ ਕੇ ਸਵਾਲ ਕਰਨ ਲਾਇਆ, ਫਿਰ ਇਸ ਵਕਤ ਹੁਣ ਆਪ ਸਰਕਾਰ ਦੇ ਕਾਰਜਕਾਲ 'ਤੇ ਵੀ ਸਵਾਲ ਉੱਠ ਸਕਦੇ? ਕਾਰਜਕਾਲ ਮੈਂ ਕਹਿਣਾ, ਗੱਲ ਸੁਣੋ ਜੀ ਮੇਰੀ, ਮੈਂ ਅਮੀਤ ਹੇਰ ਨੂੰ ਵੋਟ ਪਾ ਦੂੰ, ਭਗਵੰਤ ਮਾਨ ਨੂੰ ਵੀ ਪਾ ਦੂੰ, ਮੈਨੂੰ ਇਸ ਗੱਲ ਦਾ ਜਵਾਬ ਦੇ ਦੇਣ ਵੀ ਅੰਮ੍ਰਿਤਪਾਲ ਆਪਣੇ ਪ੍ਰਧਾਨ ਮੰਤਰੀ ਬਾਜੇ ਕੇ ਅਰਗੇ ਉਹਨਾਂ ਦੇ ਉੱਤੇ NSA ਵਧਾ ਕੇ ਅਤੇ ਡਿਬਰੂਗੜ੍ਹ ਸਿੱਟਣ ਦਾ ਕੀ ਕਾਰਨ ਆ? ਉਦੋਂ ਵੱਧ ਭ੍ਰਿਸ਼ਟਾਚਾਰ ਮੰਤਰੀ ਇਹਨਾਂ ਦੇ, ਉਦੋਂ ਵੱਧ ਗਲਤੀਆਂ ਵਾਲੇ ਉਹਨਾਂ 'ਤੇ ਕੀ ਕਾਰਵਾਈ ਕਰਦੇ ਆ? ਇੱਕ ਗੱਲ ਦਾ ਜਵਾਬ ਦੇਣ ਵੀ ਪੰਜਾਬ ਦੀ ਜਵਾਨੀ ਦੇ, ਪੰਜਾਬ ਦੇ ਗੁਰਦੁਆਰਿਆਂ 'ਚ ਜਾਣ ਤੋਂ, ਸਾਨੂੰ ਤਖਤਾਂ 'ਤੇ ਜਾਣ ਤੋਂ ਕਿਹੜੀ ਗੱਲ ਤੋਂ ਰੋਕਿਆ ਜਾਂਦਾ? ਇਹਨੂੰ ਕਿਹੜੇ ਹਿਸਾਬ ਨਾਲ ਵੋਟ ਪਾ ਦੇਈਏ? ਪਹਿਲਾਂ ਤਾਂ ਇਸ ਗੱਲ ਦੇ ਜਵਾਬ ਦੇ ਦੇਣ ਇਹ। ਹਰ ਇੱਕ ਜਿਹੜਾ ਵੀ ਧਾਰਮਿਕ ਮੋਰਚਾ ਗਾ, ਹਰ ਇੱਕ ਮੋਰਚੇ ਤੋਂ, ਪਹਿਲਾਂ ਮੋਰਚੇ ਨਹੀਂ ਸੀ ਲੱਗਦੇ, ਪਿਛਲੀਆਂ ਸਰਕਾਰਾਂ 'ਚ ਸਾਡੇ ਮੋਰਚੇ ਲੱਗੇ ਆ, ਗੁਰਦੁਆਰਿਆਂ ਦੇ ਲੱਗੇ ਨੇ ਬੜੇ ਪਿੱਛੇ ਤੋਂ। ਜੇ ਆਪਾਂ ਇਤਿਹਾਸ ਚੱਕੀਏ, ਪਹਿਲਾਂ ਮੋਰਚੇ, ਮੈਂ ਪਹਿਲੀ ਵਾਰ ਸੁਣਿਆ ਵੀ ਇਕੱਲੇ ਇਕੱਲੇ ਬੰਦੇ ਨੂੰ ਰੋਕਿਆ ਜਾਂਦਾ ਗਾ ਗੁਰਦੁਆਰੇ ਜਾਣ ਤੋਂ ਵੀ, ਅਤੇ ਜਾਂ ਪੁੱਛਿਆ ਜਾਂਦਾ ਵੀ ਤੁਸੀਂ ਕੌਲ 'ਤੇ ਆਏ ਹੋ ਕਿ ਤੁਸੀਂ ਕਿਵੇਂ ਆਏ ਹੋ, ਮੈਨੂੰ ਇੱਕ ਗੱਲ ਦੱਸੇ ਵੀ ਤਾਕਤ ਦੇ ਉੱਤੇ, ਅਤੇ ਇਹਨਾਂ ਨੂੰ ਵੋਟ ਬਾਈ ਕਿਹੜੇ ਹਿਸਾਬ ਨਾਲ ਪਾ ਦੇਈਏ ਯਾਰ? ਸਾਨੂੰ ਐਂ ਪਤਾ ਤਾਂ ਲੱਗੇ ਵੀ ਯਾਰ ਆਹ ਮੁੱਦੇ ਦੇ ਉੱਤੇ ਵੋਟ ਪਾ ਦੇਈਏ। ਇਹਨਾਂ ਨੇ ਬਦਲਾਅ ਦੇ ਨਾਂ ਦੇ ਉੱਤੇ ਵੋਟ ਲਿੱਤੀ ਸੀ, ਬਦਲਾਅ ਦੇ ਨਾਂ 'ਤੇ ਲਿੱਤੀ ਸੀ, ਅਤੇ ਲੋਕਾਂ ਦੇ ਪੁੱਤ ਮਰਵਾ ਕੇ ਆਪਦਿਆਂ ਨੂੰ ਕਹਿਣਾ ਨਿਆਮਤਾਂ ਦੇ ਦਿੱਤੀਆਂ, ਇਹ ਬਦਲਾਅ ਸੀਗਾ? ਅੱਜ ਲੋਕਾਂ ਦੇ ਪੁੱਤਾਂ ਨਹੀਂ ਝਾਕਦਾ? ਅੱਜ ਇੱਥੋਂ ਦੀ ਜਵਾਨੀ ਮਰ ਰਹੀ ਆ, ਨਸ਼ਾ ਦੱਸੋ ਵਧੀਆ ਕਿ ਘਟਿਆ? ਤੁਸੀਂ ਦੱਸੋ ਕੋਈ ਹੈ ਕੰਟਰੋਲ? ਕਾਤਲ ਹੋ ਰਹੇ ਆ, ਅੱਜ ਮਾਨਸਾ ਇੱਕ ਬੱਚੇ ਨੂੰ ਸੁੱਟ ਗਏ ਬੱਸ ਸਟੈਂਡ ਦੇ ਵਿੱਚ, ਜਦੋਂ ਖੋਲ੍ਹਦੇ ਹਾਂ ਤਾਂ ਵੱਖਰੇ ਤੌਰ ਦੀ ਖਬਰ ਹੁੰਦੀ ਆ। ਕੀ ਗੱਲ, ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਮੈਂ ਤਾਂ ਕਹਿੰਦਾ ਕੇਜਰੀਵਾਲ ਨੂੰ ਅੰਦਰ ਕੀਤਾ, ਵਧੀਆ ਕੀਤਾ, ਵੋਟਾਂ ਦੇ ਵੇਲੇ ਉਹਨਾਂ ਨੇ ਲੱਖਾਂ ਦਾ ਤੇਲ ਇੱਥੋਂ ਦਾ ਪੰਜਾਬ ਦਾ ਫੂਕਣਾ ਸੀ, ਵਧੀਆ ਕੀਤਾ।
असीं इस गल ते मैं जिहड़ी बीजेपी की शलाघा कर दाँगा भी जिहड़ा उन्होंने आह काम किया गा ये वधिया नहीं उन्होंने तबाही वोटां इंडिया दियां सारे भारत दियां तेल कल्ले पंजाब दा मचना सी भाई कल्ले पंजाब दा। बिल्कुल मौजूदा समय दे विच संगरूर हल्के दे एमपी इलैक्शन नूं लैके किते ना किते चोण अखाड़ा पखिया होया है ते आउण वाले समय दे विच देखना होवेगा किस तरीके दे नाल संगरूर हल्के दे लोकां दे वलों लीडरां दे दरम्यान किहो जिहा आपसी रिश्ता रहिंदा है किस तरीके दे नाल सवाल जवाब वाली जिहड़ी एक नवीं प्रक्रिया चली हुई है वह प्रक्रिया जारी रहेगी जां फिर लोक इस वार ਕਿਹੜੀ ਧਿਰ ਨੂੰ ਫਤਵਾ ਦੇ ਸਕਦੇ ਨੇ ਅੱਗੇ ਵੀ ਤੁਹਾਡੇ ਦਰਮਿਆਨ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਧੰਨਵਾਦ।